ਜਦੋਂ ਇੱਕ ਸੌਂਗ ਦੀ ਲਿਰਿਕਸ ਉਹਦੀ ਕੰਪੋਜੀਸ਼ਨ ਐਂਡ ਉਹਦੇ ਸਿੰਗਰ ਦੀ ਆਵਾਜ਼ ਬਿਲਕੁਲ ਪਰਫੈਕਟਲੀ ਮੈਚਡ ਹੋਵੇ ਤਾਂ ਉਹ ਸੌਂਗ ਨੂੰ ਅੱਗੇ ਪ੍ਰੋਡਿਊਸ ਕਰਨਾ ਇਜ਼ ਨੋਟ ਡਿਫੀਕਲਟ। ਸੋ ਅੱਜ ਆਪਾਂ ਇੱਕ ਸੌਂਗ ਦੀ ਗੱਲ ਕਰਾਂਗੇ ਜਿਹਦਾ ਨਾਮ ਹੈ ਪਿੰਟ ਫਰੋਮ ਦੀ ਵੈੱਬ ਸੀਰੀਜ਼ ਸਟੂਡੈਂਟ ਕੋਟਾ। ਥੈਂਕ ਯੂ ਤੁਹਾਡਾ ਸਾਰਿਆਂ ਦਾ ਵੈੱਬ ਸੀਰੀਜ਼ ਨੂੰ ਅਤੇ ਮਿਊਜ਼ਿਕ ਨੂੰ ਇੰਨਾ ਪਿਆਰ ਦੇਣ ਲਈ। ਐਂਡ ਅੱਜ ਆਪਾਂ ਬਿਲਕੁਲ ਟੈਕਨੀਕਲ ਜਾਵਾਂਗੇ ਅਤੇ ਆਪਾਂ ਉਸ ਸੌਂਗ ਨੂੰ ਡੀਕੰਸਟਰਕਟ ਕਰਦੇ ਹਾਂ। ਦ ਹਾਰਟ ਆਫ ਦ ਸੌਂਗ ਇਜ਼ ਦੀ ਈ ਪਿਆਨੋ ਕੋਡਸ ਵਿਚ ਵਰ ਯੂਜਡ ਫਰੋਮ ਦੀ ਪਲੱਗ ਇਨ ਈਜ਼ੀ ਕੀਜ਼। ਮੇਰਾ ਇੱਕ ਗੋ ਟੂ ਪਲੱਗ ਇਨ ਹੈ ਫੋਰ ਈ ਪਿਆਨੋ ਸਾਊਂਡਸ ਐਂਡ ਮੈਨੂੰ ਬਹੁਤ ਹੀ ਪਸੰਦ ਇਹਦੀਆਂ ਸਾਊਂਡਸ। ਅਤੇ ਇਹਦੇ ਵਿੱਚ ਅਸੀਂ 5 ਕੋਡਸ ਮੇਜਰਲੀ ਯੂਜ਼ ਕੀਤੀਆਂ ਸੀ ਜਿਹਨੂੰ ਮੈਂ ਲੇਆਊਟ ਕੀਤਾ। ਉਸ ਤੋਂ ਬਾਅਦ ਉਹਨੂੰ ਆਪਾਂ ਰੈਂਡਮਾਈਜ਼ ਵਿਲੋਸਿਟੀਜ਼ 'ਚ ਕਰਤਾ ਐਂਡ ਉਹਦਾ ਨੋਟ ਪੈਨ ਵੀ ਕਾਫੀ ਰੈਂਡਮਾਈਜੇਸ਼ਨ 'ਚ ਰੱਖਿਆ। ਇਹਨੂੰ ਉਸ ਤੋਂ ਬਾਅਦ ਮੈਂ ਆਰਪੇਜੀਓਸ 'ਚ ਕਨਵਰਟ ਕਰ ਲਿਆ ਕੋਡਸ ਨੂੰ, ਜੋ ਕਿ ਮੈਨੂੰ ਉਸ ਵਾਈਬ ਲਈ ਅੱਛਾ ਲੱਗਿਆ। ਪਲੱਸ ਇਹ ਪਿਆਨੋ ਦੀ ਸਾਊਂਡ ਬਹੁਤ ਪਿਆਰੀ ਆ ਰਹੀ ਸੀ। ਐਂਡ ਲਾਸਟਲੀ ਇਹਨੂੰ ਥੋੜ੍ਹਾ ਹੋਰ ਰੈਂਡਮਾਈਜੇਸ਼ਨ ਦੇਣ ਵਾਸਤੇ ਆਪਾਂ ਇਹਦੇ ਵਿੱਚ ਸਟ੍ਰਮ ਐਡ ਕਰਤਾ, ਸੋ ਦੈਟ ਥੋੜ੍ਹੀ ਆਪਣੀ ਟਾਈਮਿੰਗ ਤੋਂ ਆਫ ਰਹੇ। ਸੋ ਆਲ ਆਫ ਦਿਸ ਸਾਊਂਡਸ ਲਾਈਕ ਦਿਸ। ਇਸ ਤੋਂ ਬਾਅਦ ਇਹਦੇ ਵਿੱਚ ਓਬਵੀਅਸਲੀ ਮੇਰੇ ਕੋਲ ਵੋਕਲਸ ਤਾਂ ਪਹਿਲਾਂ ਹੀ ਹੈਗੀਆਂ ਸੀ ਕਿ ਵੋਕਲਸ ਕਿੱਦਾਂ ਦੀਆਂ ਹੈਗੀਆਂ, ਅਤੇ ਵੋਕਲਸ ਨੂੰ ਆਪਾਂ ਪਾਇਆ ਹੋਇਆ ਸੀ। ਅਤੇ ਇਹਦੇ ਵਿੱਚ ਸੈਕਿੰਡ ਸਾਊਂਡ ਜਿਹੜੀ ਇੰਟਰੋਡਿਊਸ ਕੀਤੀ ਗਈ ਉਹ ਇੱਕ ਬ੍ਰਾਈਟ ਪੈਡਸ ਹੈ ਜਿਹਦੇ ਨਾਲ ਥੋੜ੍ਹਾ ਜਿਹਾ ਬ੍ਰਿਜ ਲਾਈਨ ਦੇ ਉੱਤੇ ਆਪਾਂ ਉਹਨੂੰ ਪੰਪ ਕਰ ਪਾਏ, ਥੋੜ੍ਹਾ ਅਪਲਿਫਟ ਕਰ ਪਾਏ ਸੌਂਗ ਨੂੰ। ਬ੍ਰਾਈਟ ਪੈਡਸ ਵਿੱਚ ਵੀ ਸੇਮ ਕੋਡਸ ਯੂਜ਼ ਕੀਤੀਆਂ, ਬਸ ਉਹਦੀ ਵਿਲੋਸਿਟੀ ਡਾਊਨ ਹੈ, ਨਥਿੰਗ ਰੈਂਡਮਾਈਜ਼ ਬਿਕੋਜ਼ ਇਹ ਪੈਡ ਸੀਗਾ ਇਹਦੇ ਵਿੱਚ ਮੈਨੂੰ ਨੈਸੈਸਰੀ ਨਹੀਂ ਲੱਗਿਆ। ਨੋ ਪੈਨ ਨੋ ਵਿਲੋਸਿਟੀ, ਸਿੰਪਲ ਕੋਡਸ ਜਿਹੜੀਆਂ ਕਿ ਇੱਦਾਂ ਸਾਊਂਡ ਕਰਦੀਆਂ। ਸੋ ਇਸ ਦੇ ਬਾਅਦ ਆਪਣੀ ਜਦੋਂ ਆਪਾਂ ਸੌਂਗ ਦੇ ਅਗਰ ਲਿਰਿਕਸ ਨੂੰ ਨਾਲ ਕਨੈਕਟ ਕਰੀਏ ਤਾਂ ਇਹ ਕੁਛ ਇੱਦਾਂ ਦਾ ਸਾਊਂਡ ਕਰਦਾ। ਤੇਰਾ ਪੁੱਤ ਝੂਠਾ ਹੱਸ ਕੇ ਦਰਦ ਲੁਕਾਉਣ ਲੱਗਾ, ਤੂੰ ਕਹਿੰਦੀ ਸੀ ਮਾਂ ਤੈਥੋਂ ਸੱਚ ਛੁਪਾਉਣਾ ਨਹੀਂ। ਸੋ ਸੌਂਗ ਦੀ ਜੋ ਮੇਨ ਲਾਈਨ ਹੈ ਉਹ ਆਪਾਂ ਬਿਲਕੁਲ ਐਵੇਂ ਚਾਹੁੰਦੇ ਸੀ ਕਿ ਸਿਨੇਮਾ ਹਾਲ ਪੂਰਾ ਫਿਲ ਹੋ ਗਿਆ, ਔਰਕੈਸਟਰਲ ਮਿਊਜ਼ਿਕ ਵੱਜ ਰਿਹਾ, ਇੱਕ ਡੀਪ ਡੈਪਥ ਵੀ ਫੀਲ ਹੋ ਰਹੀ ਹੈ ਲਿਸਨਰ ਨੂੰ। ਸੋ ਉਹ ਚੀਜ਼ਾਂ ਨੂੰ ਲੈ ਕੇ ਆਉਣ ਵਾਸਤੇ ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਥੋੜ੍ਹਾ ਡਰਾਮਾ ਐਡ ਕਰਨਾ ਚਾਹੁੰਦੇ ਸੀਗੇ। ਵਿਦ ਦੀ ਕੋਡਸ ਵੀ ਐਡਿਡ ਸਟ੍ਰਿੰਗਸ ਜੋ ਕਿ ਇੱਦਾਂ ਦੀ ਸਾਊਂਡ ਕਰਦੀਆਂ, ਸੇਮ ਕੋਡਸ ਹੈ ਬਸ ਆਪਾਂ ਉਹਨੂੰ ਲੇਅਰ ਹੀ ਕਰਦੇ ਜਾ ਰਹੇ ਹਾਂ। ਸਟ੍ਰਿੰਗਸ ਐਂਡ ਤਿੰਨੋਂ ਚੀਜ਼ਾਂ ਦੇ ਨਾਲ ਫਿਰ ਅਸੀਂ ਇੱਕ ਐਡ ਕੀਤਾ ਕਲੈਪ, ਦੈਟ ਸਾਊਂਡਸ ਲਾਈਕ ਦਿਸ। ਤੁਸੀਂ ਨੋਟਿਸ ਕਰ ਪਾਓਗੇ ਕਿ ਕਲੈਪ ਦੇ ਉੱਤੇ ਇੱਕ ਡਿਲੇ ਲਗਾਈ ਗਈ ਹੈ, ਦੈਟ ਇਜ਼ ਇੰਟੈਂਸ਼ਨਲ। ਇਹਦੇ ਨਾਲ ਅਸੀਂ ਐਡ ਕੀਤੀ ਹੈ ਇੱਕ ਲੀਡ ਸਟ੍ਰਿੰਗਸ, ਇਹ ਬਹੁਤ ਇੰਪੋਰਟੈਂਟ ਪਾਰਟ ਸੀਗਾ ਸੌਂਗ ਦਾ ਅਤੇ ਇਸ ਨੇ ਪੂਰਾ ਮੂਡ ਹੀ ਚੇਂਜ ਕਰ ਦਿੱਤਾ। ਲੀਡ ਸਟ੍ਰਿੰਗਸ ਹੀ ਇੱਕ ਐਸਾ ਪਾਰਟ ਸੀ ਜਿਹੜਾ ਹਰ ਬੰਦੇ ਨੇ ਐਪਰੀਸ਼ੀਏਟ ਕੀਤਾ ਕਿ ਯਾਰ ਇਹ ਸੌਂਗ ਵਿੱਚ ਸਭ ਤੋਂ ਸਪੈਸ਼ਲ ਚੀਜ਼ ਹੈ ਜਿਹੜੀ ਸੀ ਸਟ੍ਰਿੰਗ ਸੀ, ਅਤੇ ਇਹ ਵੀ ਓਮਨੀਸਫੇਅਰ ਤੋਂ ਚੂਜ਼ ਕੀਤੀ ਗਈ ਹੈ। ਮੋਸਟਲੀ ਮੇਰੇ ਇੰਸਟਰੂਮੈਂਟਸ ਓਮਨੀਸਫੇਅਰ ਤੋਂ ਆਏ ਆ ਫੋਰ ਦਿਸ ਪਰਟੀਕੁਲਰ ਸੌਂਗ। ਜਦੋਂ ਲੀਡ ਸਟ੍ਰਿੰਗਸ ਨੂੰ ਇਕੱਲੇ ਸੁਣੋਗੇ ਤਾਂ ਇੱਦਾਂ ਸਾਊਂਡ ਕਰੇਗਾ। ਪੁਆਇੰਟ ਟੂ ਬੀ ਨੋਟਿਡ, ਲੀਡ ਸਟ੍ਰਿੰਗਸ ਐਕਚੁਲੀ ਇਹ ਸਾਊਂਡ ਦੀ ਨਹੀਂ ਸੀ, ਇਹਦੇ ਵਿੱਚ ਕੁਛ ਐਕਸਟਰਾ ਸਾਊਂਡ ਸੀਗੀਆਂ ਜਿਹੜੀਆਂ ਕਿ ਓਮਨੀਸਫੇਅਰ ਦੇ ਅਲੱਗ ਅਲੱਗ ਚੈਨਲ 'ਤੇ ਸੀਗੀਆਂ, ਤਾਂ ਮੈਂ ਉਹ ਚੈਨਲ ਨੂੰ ਔਫ ਕਰਤਾ ਕਿਉਂਕਿ ਮੈਨੂੰ ਪਰਟੀਕੁਲਰ ਇਹੀ ਸਾਊਂਡ ਅੱਛੀ ਲੱਗੀ ਸੀ ਸੁਣ ਕੇ। ਇਹਦੇ ਵਿੱਚ ਇੱਕ ਅਸੀਂ ਸਿਨੇਮੈਟਿਕ ਕਿੱਕ ਐਡ ਕੀਤੀ ਜਿਹੜੀ ਕਿ ਆਈ ਥਿੰਕ ਸਪਲਾਈਸ ਤੋਂ ਮੈਂ ਡਾਊਨਲੋਡ ਕੀਤੀ ਸੀ, ਐਂਡ ਇੱਕ ਰਿਵਰਸ ਸਿੰਬਲ ਐਡ ਕੀਤਾ ਸੀ ਜਸਟ ਟੂ ਬ੍ਰਿੰਗ ਅਪ ਦੀ ਬ੍ਰਿਜ। ਸੌਂਗ ਨੂੰ ਅਸੀਂ ਇੱਦਾਂ ਪਲਾਨ ਕੀਤਾ ਸੀਗਾ ਕਿ
ਕਿ ਇਸ ਸੌਂਗ ਦੀ ਸਟਾਰਟ ਇੱਕ ਸਲੋ ਹੋਵੇ ਦੈਨ ਇਟ ਗੋਜ਼ ਅਪ ਐਂਡ ਅਪ ਐਂਡ ਅਪ ਸੋ ਫਸਟ ਪੈਰਾ ਵਿੱਚ ਸਿਰਫ ਇੰਨੀ ਇੰਸਟਰੂਮੈਂਟੇਸ਼ਨ ਸੀਗੀ ਇਨੀਸ਼ੀਅਲੀ ਬਾਅਦ ਵਿੱਚ ਅਸੀਂ ਪ੍ਰੋਫੈਸ਼ਨਲ ਫਲੂਟ ਆਰਟਿਸਟ ਨੂੰ ਹਾਇਰ ਕੀਤਾ ਐਂਡ ਉਹਨਾਂ ਤੋਂ ਅਸੀਂ ਇੱਕ ਪੂਰਾ ਸੈਟਅਪ ਪਲੇਅ ਕਰਵਾਇਆ ਵਿਚ ਇਨ ਵਿੱਚ ਆਈ ਐਮ ਨੋਟ ਗੋਇੰਗ ਰਾਈਟ ਨਾਓ ਇਸ ਤੋਂ ਬਾਅਦ ਅਸੀਂ ਹਾਲੇ ਮੇਨ ਆਪਾਂ ਪ੍ਰੋਡਕਸ਼ਨ ਦੀ ਹੀ ਗੱਲ ਕਰਦੇ ਹਾਂ ਕਿ ਇਸ ਤੋਂ ਬਾਅਦ ਆਪਾਂ ਕੀ ਐਡ ਕੀਤਾ ਸੋ ਇਨਕਲੂਡਿੰਗ ਫਲੂਟਸ ਇਨਕਲੂਡਿੰਗ ਐਵਰੀਥਿੰਗ ਇਟਸ ਆਲ ਸਾਊਂਡਸ ਲਾਈਕ ਦਿਸ ਤਿੰਨ ਚਾਰ ਸਾਲ ਲੱਗ ਜਾਣੇ ਪੱਕਿਆਂ ਹੁੰਦਿਆਂ ਨੂੰ ਹਾਂ ਉਹਨਾਂ ਚਿਰ ਮਾਂ ਪਿੰਡ ਹੁਣ ਮੁੜਿਆ ਜਾਣਾ ਨਹੀਂ ਸੋ ਜਦੋਂ ਸੈਕਿੰਡ ਪੈਰਾ ਸਟਾਰਟ ਹੁੰਦਾ ਵੀ ਵਾਂਟਿਡ ਟੂ ਗਿਵ ਅ ਸਵਿੱਚ ਅਪ ਸੋ ਅਗਰ ਮੈਂ ਉਹੀ ਪਿਆਨੋ ਕੋਰਡਸ ਨੂੰ ਫਿਰ ਤੋਂ ਸਟਾਰਟ ਕਰ ਦਿੰਦਾ ਤਾਂ ਇਟ ਵਾਜ਼ ਨੋਟ ਅ ਸਵਿੱਚ ਅਪ ਸੋ ਆਈ ਲੇਅਰਡ ਇਟ ਵਿਦ ਅ ਗਿਟਾਰ ਸੋ ਦਿਸ ਗਿਟਾਰ ਇਜ਼ ਟੇਕਨ ਅਗੇਨ ਫਰੋਮ ਓਮਨੀਸਫੇਅਰ ਐਂਡ ਇਹ ਵੀ ਉੱਦਾਂ ਹੀ ਆਪ ਵਾਂਗੂ ਹੀ ਪਲੇਅ ਕੀਤਾ ਗਿਆ ਬਟ ਇਹਨੂੰ ਥੋੜ੍ਹਾ ਡਿਫਰੈਂਟ ਤਰੀਕੇ ਨਾਲ ਰੈਂਡਮਾਈਜ਼ ਕੀਤਾ ਆਰਪ ਨੂੰ ਨੋਟਸ ਨੂੰ ਐਂਡ ਬਟ ਕੋਰਡਸ ਆਰ ਸਟੇਇੰਗ ਦੀ ਸੇਮ with the piano with the bright pads bridge part te kyunki nu pass keh rahe si ki apan hor uplift karna hai te ide vich ik mandolin type da instrument add kita jo ki again omnisphere to liya gaya along with this we added a drum section so is drum section which thote je percussions sege bass si 808 claps kick nu thoda heavy karan waste lower kick ek snare and as I said chote je percussion ਪੁਰਬ ਦੀਵਾਲੀ ਕਰੇ ਜਗਮਗ ਕਰ ਦੇਣਾ ਰੱਖੜੀ ਹੋਵੇ ਤਾਂ ਭੈਣ ਨੇ ਗੁੱਟ ਸਜਾਉਣਾ ਨਹੀਂ ਐਂਡ ਇਹਦੇ ਵਿੱਚ ਇੱਕ ਰਾਈਜ਼ ਦੇਣ ਵਾਸਤੇ ਇੱਥੇ ਟਿੰਪਨੀ ਨਾਮ ਦਾ ਇੱਕ ਇੰਸਟਰੂਮੈਂਟ ਹੁੰਦਾ ਉਹਦਾ ਵੀ ਮੈਂ ਲੂਪ ਸੈਂਪਲ ਫਰੋਮ ਸਪਲਾਈਸ ਚੱਕਿਆ ਸੀਗਾ ਤੋ ਇਹ ਇੱਕ ਹੋਰ ਡੈਪਥ ਵਾਲਾ ਰਾਈਜ਼ਾ ਪ੍ਰੋਵਾਈਡ ਕਰਦਾ ਐਂਡ ਇਸ ਦੇ ਵਿੱਚ ਅੱਗੇ ਸੇਮ ਸੈਕਸ਼ਨ ਰਿਪੀਟ ਹੋ ਰਿਹਾ ਮਤਲਬ ਆਈ ਮੀਨ ਆਲ ਦੀ ਇੰਸਟਰੂਮੈਂਟਸ ਉਹਨੂੰ ਹੋਰ ਪੋਪ ਉੱਪਰ ਲੈ ਕੇ ਜਾਣ ਲਈ ਚਾਰ ਸਾਲ ਲੱਗ ਜਾਣੇ ਪੱਕਿਆਂ ਹੁੰਦਿਆਂ ਨੂੰ ਫਾਈਨਲ ਸੌਂਗ ਦੇ ਵਿੱਚ ਮੇ ਬੀ ਫਲੂਟ ਸੀ ਇਸ ਪਾਰਟ 'ਤੇ ਮੇ ਬੀ ਨਹੀਂ ਸੀ ਬਿਕੋਜ਼ ਉਹ ਮਿਕਸਿੰਗ ਦੇ ਵਿੱਚ ਆਪਾਂ ਕਾਫੀ ਐਕਸਟਰਾ ਚੇਂਜਸ ਕੀਤੇ ਸੀਗੇ ਹੁਣ ਇੱਧਰ ਖਤਮ ਹੋਣ ਤੋਂ ਬਾਅਦ ਲਾਸਟ ਪੈਰਾਗ੍ਰਾਫ ਵੀ ਅਗੇਨ ਵਾਂਟਿਡ ਟੂ ਗਿਵ ਅ ਲਿਟਲ ਸਵਿੱਚ ਅਪ ਸੋ ਵੀ ਐਡਿਡ ਅ ਪਿਆਨੋ ਆਪਸ ਅਲੋਂਗ ਵਿਦ ਦੀ ਗਿਟਾਰਸ ਐਂਡ ਅਲੋਂਗ ਵਿਦ ਦੀ ਈ ਪਿਆਨੋ ਬ੍ਰਿਜ ਸੈਕਸ਼ਨ ਅਗੇਨ ਸੇਮ ਹੈ ਲਾਸਟ ਬਟ ਨੋਟ ਦ ਲੀਸਟ ਜਿਹੜੀ ਆਪਣੇ ਕੋਲ ਫਲੂਟ ਸੈਕਸ਼ਨ ਹੈ ਉਹਨੇ ਬਿਲਕੁਲ ਡਿਫਰੈਂਟ ਮਾਹੌਲ ਬਣਤਾ ਸੀਗਾ ਅਤੇ ਉਹਦੇ ਵਿੱਚ ਜੇ ਤੁਸੀਂ ਨੋਟਿਸ ਕਰੋਗੇ ਲਾਸਟ ਪੈਰਾਗ੍ਰਾਫ 'ਤੇ ਸਭ ਤੋਂ ਜ਼ਿਆਦਾ ਆਪਾਂ ਲੇਅਰਿੰਗ ਕੀਤੀ ਸੀ ਸੋ ਵਟ ਵੀ ਡਿਡ ਇਜ਼ ਵੀ added main flute lead we added a harmony flute let me show you a lower flute and an upper flute and an harmony flute let me ¶¶
ਸੋ ਇਹੀ ਸੀ ਡੀਕਨਸਟਰਕਸ਼ਨ ਵੀਡੀਓ ਆਫ ਦ ਸੌਂਗ ਪਿੰਡ ਫਰੋਮ ਦ ਵੈਬ ਸੀਰੀਜ਼ ਸਟੂਡੈਂਟ ਕੋਟਾ ਉਮੀਦ ਹੈ ਤੁਹਾਨੂੰ ਪਸੰਦ ਆਈ ਹੋਊਗੀ ਸੋ ਸਟੇ ਟਿਊਨਡ ਐਂਡ ਪਲੀਜ਼ ਸਬਸਕ੍ਰਾਈਬ ਮਾਈ ਯੂਟਿਊਬ ਚੈਨਲ ਫੋਰ ਮੋਰ ਸੱਚ ਵੀਡੀਓਜ਼ ਐਂਡ ਹੋਰ ਵੀ ਆਪਾਂ ਲੈ ਕੇ ਆਉਂਦੇ ਰਹਾਂਗੇ ਥੈਂਕ ਯੂ ਸੋ ਮੱਚ